दुबई जाना था, उत्थों ड्रोन लियाना था, सारे जो रहेंगे। वैसे ड्रोन अपने इत्थों भी मिल जाना है, इंडिया में मिल जाना ड्रोन। मेरे वालों थानू सारिआं नू प्यार भरी सत श्री अकाल। कदे कदे बाबा ढड्डियां सुनता हुंदा, वधिया लगता भी कुछ गल्लां इदां दी कर जांदा जो दिमाग दे अंदर घर कर जांदी है। तो यूएसए गया सी, बहुत सुने अज एक एक छोटा जिहा टॉपिक रख लैंदा बाबा, वो इर्द गिर्द सारी गल घुमा दिंदा। जिदां हुण उन्हें कहा भी आपां लोकां नू जीना नहीं आउंदा, आपां किद्दां जींदे हैं। बहुत सुने गल्लां करियां भी आए दे आए सुनता हुंदा कदे कदे। तो हुण कुछ उत्थे पता कोई कमेंट, इहदा बाबा ढड्डियां नहीं सुनदा, ये गलत है, फलाना है, धमकाना, असी नहीं उन्होंने देखना। भाई ठोक के कहता, हाँ भाई मैं सुनदा, जिहड़ी चीज़ चंगी है सुनदा, जिहड़ी चीज़ नहीं चंगी लगती उन्होंने आपां कह दी भाई ये बाबा गलत है, हाँ सुनदा भाई। कुछ गल्लां इदां दीआं हुण तक घट्टो घट्ट काफ़ी टाइम तो कोई कोई दुआन सुन लैंदा, बिच कुछ गल्लां इदां दीआं आ जांदियां ना बिच भी, हाँ यार असीं ना भड़के होए ते। मैनूं ना एक गल का उत्तर दिओ, देखो हुण ढड्डियां बाबे नूं बहुत सुनदे आ, इहनूं सुनना पसंद भी नहीं करते हैगे, दो पार्टियां हो गईआं। हुण देखो अपना पार्टियां अकाली दल ते कांग्रेस, जो अपने जदों इकट्ठ हुंदा उत्थे बड़े बंदे गए हुंदे आ, कुछ उहनूं कहणगे भी इहदा बंदा गलत है, यह क्या चक्कर है, उधर भी तो उधर भी। जो हम कल इतने पता लगे भी हम रैली होनी है, उन्नी घट हो गए जिन्ना कहते पहले इतने कही जाना ये पार्टी गलत है, पार्टी गलत है। जो बंदा उत्थे जाऊगा कट देखो तुम कि होगा, इतने कही जाना यह बाबा गलत है, जो दिमाग कहते शहर के कट देखो कि होगा। हूँ कि बंद समझाइए, समझ गया ना जी मैं हम थोड़ा गल कहना। इस करके जी मैं तो यह कहूँगा जी चीज़ थोड़ा सीखने चंकी लगे ना वो सीखो, जो थोड़ी मेरी थोड़ी वीडियो कोई चंगी गल सीख लो, जो नहीं चंगी लगती यार सैड कर दो यार, बंद कर दो, असं नहीं देखना। रुखी मिस्सी खा तो ठंडा पानी पी, सानू क्या लेना, असी तो पहले ही बहुत भले मानस है। इतने दुनिया सारी अपने आप को पता क्या समझती भी मैं बड़ा समझदार ना, भी आखी तो एवें तुरे फिरते हैं खेतों में, चलिया ना मीह आ गया, देखिए पिछे पिछे अंदर आ जाओ तुम हो, हाँ पैदा मीह पैदा चलिया कि उतरे फटीफट। अच्छा इस साइड किस साइड मौसम साफ भी है तो किस साइड बदल है, जिदा बदली कितने कितने पै रहा हूँ, इन्ने भाजी मेरी बाह भी सारी गिली हो गई। ढकता चुल्हा, हाँ जी ढकन लगी थी, वर्ल्ड फेमस चुल्हा साडा, कदे कदे इहदे पर भी पुरानी यादा ताजिया कर लैनी आ, पुरानिया यादा ताजिया कर ली दी। उधर साढ़े चार चार पाँच के दिन हो गए साढ़े ताया दे एसी लग्या, कहते जिदन का एसी लगे असं चलाया एक दिन भी नहीं है, कहते उदन का मौसम ठंडा हो जाता बरसात पई जाती है। इधर यही कह रहे थे, कहते जिदन मैं दो दिन पहला सलाह करी है भी कूलर साढ़े कोठे पर पे कूलर जो थले ला लें, भी जिदन मैं सलाह करी उदन मीह आ जाता भी इतने बेड़े इतने ला लेंगे ना, फिर शाम को इतने ला के एक मंजा डाह के फोकस कर लो, इतने मंजा डाह के वो सामने कूलर ला लीजा कोठे पर पे उपर चुआरे तो लिया थले, दो दिन वो सलाह करी उदन मीह नहीं हटता है, मौसम ठंडा हो ही जाता ਉਹਦੀਆਂ ਮੌਜਾਂ। ਹੁਣ ਇਹਦੇ ਵਿੱਚ ਵੀ ਦੇਖੋ ਤੁਸੀਂ, ਕੋਈ ਬੰਦੇ ਖੁਸ਼ ਹੋਣੇ, ਕੋਈ ਬੰਦੇ ਨਾਰਾਜ਼ ਹੋਣੇ ਆ, ਜਿੱਦਾਂ ਮੈਂ ਪਹਿਲਾਂ ਗੱਲ ਚੱਲੀ ਹੈ ਬਾਬੇ ਢੱਡੇ ਦੀ ਗੱਲ ਵੀ, ਉਹਦੇ ਵਿੱਚ ਕੁਝ ਬੰਦੇ ਉਹਦੇ ਖੁਸ਼ ਆ, ਕੁਝ ਬੰਦੇ ਉਹਦੇ ਨਾਰਾਜ਼ ਆ। ਹੁਣ ਆ ਜਿਹੜਾ ਮੀਂਹ ਪਿਆ ਇਹ ਤਾਂ ਕੁਝ ਬੰਦੇ ਖੁਸ਼ ਆ ਅਤੇ ਕੁਝ ਬੰਦੇ ਨਾਰਾਜ਼ ਹੋਣੇ ਆ। ਮੈਂ ਸੋਚਦਾ ਜੇ ਸਾਰੇ ਬੰਦੇ ਇੱਕ ਤਰ੍ਹਾਂ ਦੇ ਹੋ ਜਾਣ ਵੀ ਉਹ ਬਾਬੇ ਤੋਂ ਖੁਸ਼ ਹੋ ਜਾਣ ਸਾਰੇ, ਫਿਰ ਕਿੰਨਾ ਵਧੀਆ ਹੋ ਜੂਗਾ, ਸਾਰੇ ਬੰਦੇ ਇੱਕ ਤਰ੍ਹਾਂ ਦੇ। ਇੱਦਾਂ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ ਵੀ ਇੱਕ ਤਰ੍ਹਾਂ ਦੇ ਅਸੀਂ ਹੋ ਜਾਈਏ। ਹਰੇਕ ਨੇ ਆ ਅਲੱਗ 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 ਰੱਬ ਨੇ ਆ ਜਿਹੜਾ ਦਿਮਾਗ ਅਲੱਗ ਅਲੱਗ ਦਿੱਤਾ ਮੈਨੂੰ, ਮੇਰੇ ਤਾਂ ਮੈਂ ਦਿੱਤਾ, ਮੇਰੀ ਵਾਈਫ ਨੂੰ ਅਲੱਗ ਦਿਮਾਗ ਦਿੱਤਾ, ਮੇਰੇ ਬੱਚੇ ਨੂੰ ਅਲੱਗ ਦਿੱਤਾ। ਜਿਹੜਾ ਬੰਦਾ ਧਰਤੀ ਪਰ ਪੈਦਾ ਹੁੰਦਾ ਉਹ ਅਲੱਗ ਦਿਮਾਗ ਲੈ ਕੇ ਪੈਦਾ ਹੁੰਦਾ, ਕਿਸੇ ਦਾ ਦਿਮਾਗ ਕਿਸੇ ਦੂਜੇ ਨਾਲ ਨਹੀਂ ਮਿਲ ਸਕਦਾ ਹੈਗਾ। ਦੁਬਈ ਜਾਣਾ ਤਾਂ, ਉੱਥੋਂ ਤੋਂ ਕੈਮਰਾ ਡਰੋਨ ਲੈ ਕੇ ਆਉਣਾ ਤਾਂ, ਪਰ ਨਹੀਂ ਜਾ ਹੋਇਆ। ਮੇਰਾ ਕੈਮਰਾ ਦੁਬਈ ਤੋਂ ਆ ਚੁੱਕਿਆ, ਜਿਹੜਾ ਹੁਣ ਹਾ ਕੈਮਰਾ ਆਪਾਂ ਨੇ ਚੇਂਜ ਕਰ ਦੇਣਾ ਕਿ ਇਹ ਥੋੜ੍ਹੀ ਜਿਹੀ ਨਾ ਆਵਾਜ਼ ਕਰਦਾ। ਕੱਲ੍ਹ ਨੂੰ ਸ਼ਾਇਦ ਮੈਂ ਮੇਰਾ ਦੁਬਈ ਤੋਂ ਕੈਮਰਾ ਉਤਰ ਚੁੱਕਿਆ ਇੱਥੇ ਇੰਡੀਆ 'ਚ ਆ ਚੁੱਕਿਆ, ਅਤੇ ਕੱਲ੍ਹ ਨੂੰ ਲੈਣ ਜਾਣਾ ਅਤੇ ਉਹਦੀ ਵੀਡੀਓ ਬਣਾਉਂਗੇ ਜਦੋਂ ਮੈਂ ਕੈਮਰਾ ਲੈਣ ਜਾਊਂਗਾ। ਮੈਂ ਨਾ ਪਿੱਛੋਂ ਜਦੋਂ ਮੋਟਰ ਬਣਾਉਂਦਾ ਨਾ, ਸਾਡੇ ਪਿੰਡ ਪੈਂਦਾ ਇੱਕ ਦੂਜਾ ਪਿੰਡ ਪੈਂਦਾ, ਉੱਥੇ ਗੁਰਦੁਆਰੇ ਵਿੱਚ ਨਾ ਕੰਮ ਚੱਲਦਾ, ਉੱਥੇ ਇੱਕ ਬੰਦਾ ਬੈਠਾ ਸੀ ਅਤੇ ਉਹ ਮੈਂ 10-15 ਮਿੰਟ ਬੈਠਿਆ ਮੈਂ ਅਤੇ ਗੱਲਾਂ ਬਾਤਾਂ ਕੀਤੀਆਂ ਮੈਂ। ਮੈਂ ਕਿਹਾ ਦੇਖੋ ਹੁਣ ਆਪਾਂ ਗੁਰਦੁਆਰੇ ਬਣਾਏ, ਕੋਈ ਗੁਰਦੁਆਰੇ ਥੋੜ੍ਹੀ ਰਿਪੇਅਰਿੰਗ ਚੱਲਦੀ ਉੱਥੇ, ਗੁਰਦੁਆਰੇ ਕੋਈ ਲੱਗ ਰਿਹਾ, ਮੈਂ ਹੁਣ ਆਪਾਂ ਨੂੰ ਗੁਰੂ ਘਰ ਆਪਾਂ ਨੂੰ ਥੋੜ੍ਹਾ ਜਿਹਾ ਹਟ ਕੇ ਸੋਚਣਾ ਚਾਹੀਦਾ, ਹੁਣ ਗੁਰੂ ਘਰਾਂ ਦੇ ਵਿੱਚ ਵੀ ਆਪਾਂ ਨੂੰ ਚਾਰ ਚਾਰ ਪੰਜ ਪੰਜ ਕਮਰੇ ਤਿਆਰ ਕਰਨੇ ਚਾਹੀਦੇ ਆ ਜਿੱਥੇ
ਆਕਸੀਜਨ ਵਾਲੇ ਬੈੱਡ ਲੱਗੇ ਹੋਣ ਜਾਂ ਇੱਕ ਅੱਧਾ ਵੈਂਟੀਲੇਟਰ ਲੱਗਿਆ ਹੋਵੇ, ਇਹ ਚੀਜ਼ਾਂ ਹੁਣ ਸਾਨੂੰ ਕਰਨੀਆਂ ਚਾਹੀਦੀਆਂ। ਫਿਰ ਉੱਥੋਂ ਗੱਲ ਚੱਲ ਵੀ ਉੱਥੇ ਡਾਕਟਰ ਦੇਖੋ, ਡਾਕਟਰ ਦਾ 6 ਘੰਟੇ ਬਾਅਦ ਗੇੜਾ ਮਾਰਦਾ ਜਾਂ 10 ਘੰਟੇ ਬਾਅਦ ਗੇੜਾ ਮਾਰਦਾ, ਰਹਿੰਦੀ ਤਾਂ ਨਰਸ ਹੈ ਉੱਥੇ ਜ਼ਿਆਦਾ। ਸੋ ਨਰਸ, ਮੈਂ ਕਿਹਾ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਆਪਣੀ ਧੀ ਧਿਆਣੀ ਹੁੰਦੀ ਹੋਊ, ਪਿੰਡ ਦੇ ਵਿੱਚ ਹਰੇਕ ਪਿੰਡ 'ਚ ਕੋਈ ਨਾ ਕੋਈ ਨਰਸ ਹੈਗੀ ਹੈ। ਸਾਡੇ ਪਿੰਡ 'ਚ ਵੀ ਹੈਗਾ, ਤੁਹਾਡੇ ਪਿੰਡ 'ਚ ਹੋਣੀ, ਚਲੋ ਉਹ ਕੁੜੀ ਉੱਥੇ ਨਰਸ ਲੱਗ ਜਾਵੇ ਅਤੇ ਜਿਹੜਾ ਡਾਕਟਰ 6 ਘੰਟੇ ਬਾਅਦ ਗੇੜਾ ਮਾਰ ਜਾਵੇ। ਇੱਦਾਂ ਹੁਣ ਸਾਨੂੰ ਜਿਹੜੀ ਇਹ ਬਿਮਾਰੀ ਦੇ ਨਾਲ ਇੱਦਾਂ ਕੋਈ ਨਾ ਕੋਈ ਹਟ ਕੇ ਥੋੜ੍ਹਾ ਸੋਚਣਾ ਚਾਹੀਦਾ ਵੀ ਹੁਣ ਸਰਕਾਰਾਂ, ਤੁਹਾਨੂੰ ਪਤਾ ਵੀ ਇਹਦਾ ਨਕੰਮੀਆਂ ਨੇ ਇਹਦਾ ਕੁਛ ਕਰਨਾ ਨਹੀਂ ਹੈਗਾ, ਹੁਣ ਆਪਾਂ ਨੂੰ ਇੱਕ ਇਹ ਲੈਵਲ ਤੱਕ ਸਾਨੂੰ ਸੋਚਣਾ ਚਾਹੀਦਾ। ਹਾਂ, ਦੂਜਾ ਰਿਹਾ ਟੀਕੇ ਦਾ, ਵੀਰੇ ਜਿਹੜੇ ਟੀਕੇ ਲੱਗਦੇ ਕਰੋਨਾ ਦੇ ਲਵਾ ਲਓ। ਗਾਹਾਂ ਗਾਹਾਂ ਮੈਂ ਜਿੱਥੇ ਤੱਕ ਹੁਣ ਮੈਨੂੰ ਪਤਾ ਲੱਗ ਰਿਹਾ, ਜਿਹੜੇ ਬੰਦਿਆਂ ਨਾਲ ਮੇਰੀਆਂ ਗੱਲਾਂ ਬਾਤਾਂ ਹੋ ਰਹੀਆਂ ਵੀ ਇਹ ਗਾਹਾਂ ਕੰਪਲਸਰੀ ਹੋ ਜਾਣ ਵੀ ਤੁਹਾਨੂੰ ਤੁਹਾਡੇ ਕੋਲ ਹੋਣਾ ਹੀ ਚਾਹੀਦਾ ਸਰਟੀਫਿਕੇਟ ਟੀਕੇ ਦਾ, ਤਾਂ ਤੁਹਾਨੂੰ ਉੱਥੇ ਐਂਟਰੀ ਮਿਲੂ। ਜੇ ਤੁਸੀਂ ਰੱਬ ਨਾ ਕਰੇ ਕੱਲ੍ਹ ਨੂੰ ਤੁਸੀਂ ਢਿੱਲੇ ਮਿੱਸੇ ਹੁੰਦੇ ਆ, ਹਸਪਤਾਲ ਜਾਣਾ, ਜੇ ਤੁਹਾਡੇ ਕੋਲ ਉਹ ਸਰਟੀਫਿਕੇਟ ਹੋਊਗਾ ਨਹੀਂ ਟੀਕੇ ਵਾਲਾ, ਤਾਂ ਤੁਹਾਨੂੰ ਉੱਥੇ ਐਂਟਰੀ ਮਿਲਣੀ। ਜਾਂ ਤੁਸੀਂ ਬੈਂਕ ਜਾਂਦੇ ਆ ਜਾਂ ਤੁਸੀਂ ਕਿਸੇ ਵੀ ਸਰਕਾਰੀ ਅਦਾਰੇ ਵਿੱਚ ਜਾਂਦੇ, ਜੇ ਤੁਹਾਡੇ ਕੋਲ ਸਰਟੀਫਿਕੇਟ ਹੋਊਗਾ ਤਾਂ ਤੁਹਾਨੂੰ ਉੱਥੇ ਐਂਟਰੀ ਮਿਲਣੀ ਹੈ। ਜਿੰਨੀ ਵੀ ਜਲਦੀ ਇਹ ਤੁਸੀਂ ਟੀਕਾ ਲਵਾ ਲਓ, ਤੁਹਾਨੂੰ ਤਾਂ ਕਹਿੰਦਾ। ਕਈ ਬੰਦੇ ਡਰਦੇ ਆ, ਨੈਗੇਟਿਵਿਟੀ ਬਹੁਤ ਜ਼ਿਆਦਾ ਫੈਲਾਈ ਹੋਈ ਆ, ਕੋਈ ਲੱਖਾਂ ਵਿੱਚ ਕੋਈ ਕਦਾ ਕੇਸ ਆ ਜਾਂਦਾ, ਸਾਡੇ ਨਿਊਜ਼ ਵਾਲੇ ਇਹ ਚੀਜ਼ ਨੂੰ ਵਧਾ ਚੜ੍ਹਾ ਕੇ ਦਿਖਾ ਦਿੰਦੇ ਆ। ਇਹ ਨਹੀਂ ਦੇਖਣਾ ਵੀ ਇੰਨੇ ਲੋਕਾਂ ਨੇ ਟੀਕੇ ਲਾ ਚੁੱਕੇ, ਇੰਨੇ ਬੰਦਾ ਕੋਈ ਸਾਈਡ ਇਫੈਕਟ ਨਹੀਂ, ਕਿਸੇ ਨਾ ਕਿਸੇ ਜਾ ਜਾਣਾ। ਇਹ ਨਾ ਡਰੋ, ਨਾ ਲਵਾ ਲਓ ਮੇਰਾ ਵੀ, ਇਹ ਗਾਹਾਂ ਗਾਹਾਂ ਜ਼ਰੂਰੀ ਹੈ ਇਹ। ਹੁਣ ਜਦੋਂ ਤੁਸੀਂ ਕਿਤੇ ਬਾਹਰਲੀ ਕੰਟਰੀ ਨੂੰ ਟਰੈਵਲ ਕਰਨਾ ਅਤੇ ਤੁਹਾਡੇ ਕੋਲ ਉਹ ਸਰਟੀਫਿਕੇਟ ਹੋਣਾ ਚਾਹੀਦਾ, ਤਾਂ ਤੁਹਾਨੂੰ ਦੂਜੀ ਕੰਟਰੀ ਜਾਣ ਦੇਣਾ, ਨਹੀਂ ਅਦਰਵਾਈਜ਼ ਕੈਂਸਲ ਤੁਹਾਡੇ ਜਾਣਾ। ਬਹੁਤ ਟੈਲੀਫੋਨ ਆ ਜਾਂਦੇ, ਅਸੀਂ ਵੀ ਯੂਟਿਊਬ ਚੈਨਲ ਬਣਾ ਲਿਆ, ਅਸੀਂ ਵੀ ਯੂਟਿਊਬ ਚੈਨਲ ਬਣਾ ਲਿਆ। ਛੋਟੇ ਛੋਟੇ ਨਿਆਣੇ, ਮੈਂ ਉਹਨਾਂ ਨੂੰ ਏਜ ਪੁੱਛਣੀ, 13 ਸਾਲ 14 ਸਾਲ, ਅਸੀਂ ਵੀ ਯੂਟਿਊਬ ਚੈਨਲ। ਮੈਂ ਕਿਹਾ ਬਹੁਤ ਵਧੀਆ, ਫਿਰ ਮੈਂ ਕਿਹਾ ਬਣਾ ਲਿਆ, ਸੁਣਾਓ ਫਿਰ ਆਪਣੀਆਂ ਲਵ ਸਟੋਰੀਆਂ ਜੇ ਮਸ਼ਹੂਰ ਹੋਣਾ। ਕਿੱਧਰ ਨੂੰ ਜਾ ਰਹੀ ਹੈ ਸਾਡੀ ਯੂਟਿਊਬ, ਜਾਂ ਜਿਹੜਾ ਕਿੱਧਰ ਨੂੰ ਕਿਹਾ ਚੀਜ਼, ਕਿਹੜੇ ਪਾਸੇ ਨੂੰ ਤੋਰ ਲਈ ਚੀਜ਼, ਇਹ ਕੋਈ ਚੀਜ਼ ਦਿਖਾਉਣੇ ਵਾਲੀ ਕੁਛ ਤਾਂ ਲੈ ਚੱਲੇ ਕਿੱਧਰ ਨੂੰ, ਲਵ ਸਟੋਰੀਆਂ ਸੁਣਾਉਣ ਲੱਗੇ ਹੋਏ। ਦੱਸ ਯਾਰ ਗੱਲ ਹੈ ਯਾਰ, ਕੋਈ ਯਾਰ ਜਿਹੜੀ ਕੋਈ ਹੋਰ ਧੀ ਧਿਆਣੀ ਕੋਈ ਸੋਚਦੀ ਹੋਊਗੀ ਵੀ ਹੈਰਾਨ ਆ। ਦੁਬਈ ਜਾਣਾ ਤਾਂ, ਉੱਥੋਂ ਡਰੋਨ ਲਿਆਉਣਾ ਤਾਂ, ਸਾਰੇ ਚਾਅ ਵਿੱਚ ਜਿੱਦਾਂ ਮੈਂ ਪਹਿਲਾਂ ਸਰ ਸਾਰੇ ਚਾਅ ਰਹਿ ਗਏ। ਵੈਸੇ ਡਰੋਨ ਆਪਣੇ ਇੱਥੋਂ ਵੀ ਮਿਲ ਜਾਂਦਾ, ਇੱਦਾਂ ਇੰਡੀਆ ਵਿੱਚ ਮਿਲ ਜਾਂਦਾ ਡਰੋਨ, ਪਰ ਇੱਥੇ ਤੁਹਾਨੂੰ ਮੈਂ ਦੱਸਦਾ ਇੱਥੇ ਉੱਥੇ ਦਾ ਫਰਕ ਕੀ ਹੈ। ਜੇ ਆਪਾਂ ਉੱਥੇ 1 ਲੱਖ ਰੁਪਏ ਦੀ ਸ਼ੋਪਿੰਗ ਕਰਦੇ ਨਾ ਦੁਬਈ ਦੇ ਵਿੱਚ, ਤਾਂ 25,000 ਦੀ ਬੱਚਤ ਹੋ ਜਾਂਦੀ ਹੈ। ਪਰ ਜੇ ਆਪਾਂ ਕੰਪੇਅਰ ਕਰਦਾ, ਜੇ ਆਪਾਂ ਇੰਡੀਆ ਦੇ ਵਿੱਚ 1 ਲੱਖ ਰੁਪਏ ਦਾ ਸਮਾਨ ਲੈਂਦੇ, ਇਲੈਕਟ੍ਰੋਨਿਕ ਸਮਾਨ ਇੰਡੀਆ ਦੇ ਵਿੱਚ ਜੇ ਆਪਾਂ 1 ਲੱਖ ਰੁਪਏ ਦਾ ਲੈਂਦੇ ਹਾਂ, ਉਹੀ ਸਮਾਨ ਜੇ ਆਪਾਂ ਦੁਬਈ 'ਚ ਲੈਂਦੇ 75,000 ਦਾ ਮਿਲੂਗਾ। 25,000 ਦੀ ਆਪਾਂ ਨੂੰ ਬੱਚਤ ਹੋ ਜਾਂਦੀ ਹੈ ਇੱਥੇ 1 ਲੱਖ ਰੁਪਏ ਦਾ, ਅਤੇ ਦੁਬਈ 'ਚ 75,000 ਦਾ, 25,000 ਦੀ ਬੱਚਤ ਹੋਈ। 25,000 ਦਾ ਆਪਣਾ ਟੂਰ ਪੈਕੇਜ ਬਣ ਜਾਣਾ, ਤਾਂ ਨਾਲੇ ਸਮਾਨ ਲਿਆਉਣਾ, ਦਾ ਨਾਲੇ ਘੁੰਮ ਫਿਰ ਆਉਣਾ। ਦਾ ਡਰੋਨ ਦੀ ਬਹੁਤ ਕੰਡੀਸ਼ਨਾਂ ਬੜੀਆਂ ਟਰਮ ਐਂਡ ਕੰਡੀਸ਼ਨ, ਉਹ ਵੀ ਹਰੇ ਪੂਰੇ ਸਰਚ ਕਰਨੀ ਕਿਹੜਾ ਲੈਣਾ ਕਿਹੜਾ ਨਹੀਂ ਲੈਣਾ, ਬਹੁਤ ਤਰ੍ਹਾਂ ਦੇ ਲਵਾ ਇਹਦੇ ਵੀ, ਸੋਚ ਵਿਚਾਰ ਕੇ ਲਵਾਂਗੇ। ਪਰ ਹੁਣ ਕੈਮਰੇ ਵਗੈਰਾ ਤਾਂ ਮੈਨੂੰ ਬਹੁਤ ਔਖੀ ਸੀ, ਕੈਮਰਾ ਤਾਂ ਮੈਨੂੰ ਮੰਗਾਉਣਾ ਪੈਣਾ ਸੀ। ਜਾਵਾਂਗੇ ਥੋੜ੍ਹਾ ਹੁਣ ਖੁੱਲ੍ਹ ਲੈਣ, ਥੋੜ੍ਹਾ ਹਾਲਾਤ ਸਹੀ ਹੋ ਲੈਣ, ਫਿਰ ਜਾਵਾਂਗੇ। ਅਤੇ ਸੁਣਦੇ ਹਾਂ, ਜਿੱਦਾਂ ਪਹਿਲਾਂ ਗੱਲ ਕਰਦੇ ਸੀ ਬਾਬਾ ਢੱਡਰੇ ਵਾਲੇ ਦੀ, ਅੰਦਰੋਂ ਗੱਤੀ ਸੁਣਦੇ ਤਾਂ ਸਾਰੇ ਹੀ ਹੈ, ਪਰ ਬੰਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਵੀ ਲੋਕ ਸਾਨੂੰ ਕਿਆ ਕਹਿਣਗੇ, ਵੀ ਲੋਕ ਨਾ ਸਾਨੂੰ ਬੋਲਣ ਵੀ ਇਹ ਵੀ ਢੱਡਰੇ ਵਾਲੇ ਨੂੰ ਸੁਣਦਾ, ਇਹ ਵੀ ਢੱਡਰੇ ਵਾਲੇ ਨੂੰ ਸੁਣਦਾ। ਐਂ ਲੋਕ ਡਰੇ ਹੋਏ ਆ, ਉਹ ਡਰੋ ਨਾ, ਲੋਕਾਂ ਨੇ ਤਾਂ ਬੜਾ ਕੁਝ ਕਹਿਣਾ, ਅੱਗੇ ਨਿਕਲੋ ਥੋੜ੍ਹਾ ਜਿਹਾ, ਸੱਚ ਦਾ ਸਾਹਮਣਾ ਕਰੋ, ਐਵੇਂ ਨਾ ਗਿੱਦੜ ਜਿਹੇ ਬਣ ਕੇ ਰੱਖੋ, ਸੱਚ ਬੋਲੋ। ਹਾਂ, ਜੇ ਢੱਡਰੇ ਕੋਈ ਸੱਚੀ ਗੱਲ ਸੁਣਾਉਂਦਾ ਤਾਂ ਹਾਂ ਕਹੇ ਕਰੋ ਵੀ ਹਾਂ ਆਹ ਗੱਲ ਸੱਚੀ ਸੁਣਾਈ ਆ। ਅਤੇ ਅੱਜ ਕੱਲ੍ਹ ਜਿਹੜੀ ਨਿਊ ਜਨਰੇਸ਼ਨ ਹੈ, ਪੜ੍ਹੀ ਲਿਖੀ ਹੋ ਗਈ, ਇਹਨਾਂ ਨੂੰ ਹੁਣ ਸਾਰੀਆਂ ਚੀਜ਼ਾਂ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ, ਇਹ ਫਰਕ ਪੈਂਦਾ ਜਾਂਦਾ ਹੌਲੀ ਹੌਲੀ। ਜਿਹੜੇ ਹੁਣ ਅੱਜ ਜਿਹੜੀ ਨਿਊ ਜਨਰੇਸ਼ਨ, ਇਹ ਮੰਗਦੀ ਪ੍ਰੈਕਟੀਕਲ, ਪ੍ਰੈਕਟੀਕਲ ਕਰਕੇ ਦੇਖੋ। ਪੁਰਾਣੇ ਨਹੀਂ ਵੀ, ਪੁਰਾਣੇ ਸਮੇਂ 'ਚ ਆਇਆ ਹੁੰਦਾ ਸੀ ਉਹ ਚੀਜ਼ਾਂ ਨਹੀਂ ਮੰਨ, ਇਹ ਮੰਨ ਨਹੀਂ ਰਹੇ ਹੈਗੇ। ਹੁਣ ਕਈਆਂ ਨੇ ਕਹਿਣਾ ਹਾਂ ਹੁਣ ਤੈਨੂੰ ਕਰਕੇ ਦਿਖਾਉਣ, ਇਹ ਬੰਦੇ ਕਮੈਂਟਾਂ 'ਚ ਕਹਿਣਗੇ ਜਿਹੜੇ ਜ਼ਿਆਦਾ ਉਹ ਵਾਲੇ ਆ, ਜੇ ਕਰਕੇ ਦਿਖਾਉਣਾ ਕਰੋਨਾ ਭਜਾ ਕੇ ਦਿਖਾਓ, ਮੰਨ ਜਾਣਗੇ, ਭਜਾਓ ਇਹਨੂੰ, ਸਮਝ ਗਏ, ਸਮਝ ਲਓ ਯਾਰ। ਚਲੋ ਛੱਡੋ, ਵੱਧ ਘੱਟ ਕੋਈ ਸ਼ਬਦ ਬੋਲਿਆ ਤਾਂ ਮਾਫ਼ ਕਰ ਦਿਓ ਯਾਰ, ਕਿਉਂਕਿ ਆਪਣਾ ਦਿਲ 'ਚ ਆਇਆ, ਦਿਲ 'ਚ ਆਪਾਂ ਬੋਲਦੇ, ਮੇਰੀ ਸੋਚਣੀ, ਮੈਂ ਤੁਹਾਡੀ ਸੋਚਣੀ ਨਹੀਂ, ਮੈਂ ਕਿਸੇ ਨੂੰ ਕਹਿ ਨਹੀਂ ਰਿਹਾ ਇੱਧਰ ਜੁੜੋ ਜਾਂ ਉੱਧਰ ਜੁੜੋ, ਕਰੋ ਆਪਣੇ ਦਿਲ ਦੀ, ਸੁਣੋ ਸਭ ਦੀ, ਸੁਣਦਾ ਮੈਂ ਸਭ ਨੂੰ ਤਾਂ, ਕਰਦਾ ਆਪਣੇ ਦਿਲ ਦੀ। ਉਹ ਘਰ ਬੈਠੇ ਬੈਠੇ ਪਾਗਲ ਹੋ ਗਏ, 4 ਵੱਜ ਗਏ, ਕਿਆ ਕਰੇ ਬੰਦਾ, ਕਿੰਨਾ ਕੁ ਟਾਈਮ ਬੰਦਾ ਘਰਾਂ ਬੈਠੇ ਪਾਗਲ ਹੋ ਜਾਣਾ, ਕਦ ਖੁੱਲੂਗਾ ਇਹ। ਇਹਨਾਂ ਚਾਈਨਾ ਵਾਲੇ ਦੀ ਭੈਣ ਦੀ ਕਾਹਨੂੰ ਕਹਿਣਾ, ਬਾਕੀ ਆਪ ਕੱਢਦਾ ਤੁਸੀਂ ਗਾਣਾ ਹੋਰ 4-5। ਉਹ ਕਿਹੜੇ ਬੰਦੇ ਆ ਜਿਹੜੇ ਚਾਹੁੰਦੇ ਨਹੀਂ ਹੈ ਵੀ ਪੰਜਾਬ ਵਿੱਚੋਂ ਕਰੋਨਾ ਚਲੀ ਜਾਵੇ? ਗੈਸ ਕਰੋ ਕੌਣ ਆ ਉਹ, ਕਿਹੜੇ ਹੋ ਸਕਦੇ ਜਿਹੜੇ ਚਾਹੁੰਦੇ ਨਹੀਂ ਵੀ ਇੱਥੇ ਪੰਜਾਬ 'ਚੋਂ ਕਰੋਨਾ ਜਾਵੇ? ਟਰੈਕਟਰ ਲੰਘਾ, ਸੋਚ ਲਿਆ, ਲੰਘ ਜਾਣ ਤੁਹਾਡਾ ਟਰੈਕਟਰ। ਕਿਹੜੇ ਬੰਦੇ ਆ, ਕਿਹੜੇ ਜਿਹੜੇ ਬੱਚੇ ਨਿਆਣੇ ਸਕੂਲ ਵਾਲੇ, ਉਹ ਨਹੀਂ ਚਾਹੁੰਦੇ ਵੀ ਇਹ ਕਰੋਨਾ ਜਾਵੇ, ਕਰੋਨਾ ਤਾਂ ਇੱਥੇ ਰਹੇ ਪੱਕਾ ਹੀ।
मौजा लगी है सरदार जी, बस घरे बैठे हैं, ना कोई पढ़ाई है। 2 साल 1.5 साल हो चलिया, इनकी पढ़ाई खराब हो रही है। कोई नहीं, इसने क्या करे, हम कदर जा रहे। फिर कट लो चैनल दी माँ दी, बाकी आप ही पूरा कर दो सेंटेंस। हूँ चलते थोड़ा बाहर, उत्थे 7 बजे ताश खेलते बैठते, जाके घड़ी घंटा उन्होंने ताश खेलते, मन थोड़ा जहा होर हो। किट च तुहानू पता ही होना भी क्या क्या समान है मेरा। उन्हें एक पानी की बोतल भी ऐड करती कि गर्मी बहुत है। साइकिल पिछे खड़ा है आ खड़ा मेरा साइकिल, तो निकलिए भाई ठंडे ठंडे। चलो भाई मास्क ला के खेली जाती है।